भाजपा पार्टी वालों लोकसभा चोणां 2024 की शुरुआत लई 18 जून नूं पंजाब दे गुरदासपुर विच रैली की जा रही है, जिस नूं संबोधन करन लई केंद्रीय गृह मंत्री अमित शाह विशेष तौर ते पहुंच रहे हन। जिथे भाजपा पार्टी वालों ये रैली की जाएगी, उत्थे ही गुरदासपुर की सुरक्षा लई पंजाब पुलिस वालों सख्त प्रबंध किए जा रहे हैं। इसे तहत DGP पंजाब अते SSP गुरदासपुर दियामा हरीश कुमार ओम प्रकाश दियां हिदायतां उत्ते जिला गुरदासपुर दे शहर धालीवाल विखे पुलिस वालों फ्लैग मार्च कढ़िया गया। इस मौके वख-वख थावां उत्ते विशेष पोस्टां दी स्थापना करके आन जाण वाले सारे वाहनां दी बारीकी नाल चैकिंग की जा रही है। ब्यूरो रिपोर्ट, अज दी आवाज़। ਸਾਡੇ ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਤੇ ਸਾਡੇ ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਵਾ ਅੱਜ ਜਿਹੜਾ ਧਾਰੀਵਾਲ ਕਸਬੇ ਦੇ ਵਿੱਚ ਜਿਹੜਾ ਵਾ ਫਲੈਗ ਮਾਰਚ ਜਿਹੜਾ ਵਾ ਕੱਢਿਆ ਗਿਆ ਵਾ, ਇਹ ਫਲੈਗ ਮਾਰਚ ਜਿਹੜਾ ਵਾ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਪੈਦਾ ਕਰਨ ਅਤੇ ਲੋਕ ਆਪਣੇ ਆਪ ਨੂੰ ਜਿਹੜਾ ਸੁਰੱਖਿਅਤ ਮਹਿਸੂਸ ਕਰਨ ਉਸਦੇ ਵਾਸਤੇ ਜਿਹੜਾ ਕੱਢਿਆ ਗਿਆ ਵਾ। ਅਤੇ ਜਿਹੜਾ ਅਸੀਂ ਜਿਹੜਾ ਇਹ ਬਿਲਕੁਲ ਇਲਾਕੇ ਦੇ ਵਿੱਚ ਬਿਲਕੁਲ ਸ਼ਾਂਤੀ ਆ, ਇਹ ਸਿਰਫ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਦੀ ਭਾਵਨਾ ਪੈਦਾ ਕਰਨ ਵਾਸਤੇ ਜਿਹੜਾ ਅਸੀਂ ਫਲੈਗ ਮਾਰਚ ਰੂਟੀਨ ਦੇ ਵਿੱਚ ਕਰਦੇ ਹਾਂ। ਹਾਂਜੀ, ਸਾਡੀਆਂ ਇਹ ਸਾਡੇ ਸੀਕਰਟ ਮਸਲੇ ਆ, ਇਨਪੁੱਟ ਆਉਂਦੀਆਂ ਰਹਿੰਦੀਆਂ ਨੇ, ਉਹਦੇ 'ਤੇ ਅਸੀਂ ਆਪਣਾ ਕੰਮ ਕਰਦੇ ਰਹਿੰਦੇ ਹਾਂ। ਅਤੇ ਅੱਜ ਜਿਹੜੀ ਆ ਅਸੀਂ ਰੂਟੀਨ ਦੇ ਵਿੱਚ ਜਿਹੜੀ ਆ ਉਹ ਚੈਕਿੰਗ ਕਰ ਰਹੇ ਹਾਂ, ਹਰ ਰੋਜ਼ ਹੀ ਕਰਦੇ ਹਾਂ। ਹਾਂਜੀ, 18 ਤਰੀਕ ਨੂੰ ਸਾਡੇ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਆ ਉਹ ਗੁਰਦਾਸਪੁਰ ਦੇ ਵਿੱਚ ਆ ਰਹੇ ਨੇ, ਜਿਹਦੇ ਜਿਹੜਾ ਵਾ ਸਾਡੇ ਜ਼ਿਲ੍ਹਾ ਵੱਲੋਂ ਜਿਹੜਾ ਵਾ ਪੂਰੇ ਪੁਖਤਾ ਕੀਤੇ ਗਏ ਆ। ਠੀਕ ਆ, ਹਰੇਕ ਚੱਪੇ ਚੱਪੇ ਦੇ ਉੱਤੇ ਜਿਹੜਾ ਵਾ ਮਤਲਬ ਨਾਕੇ ਲਗਾਏ ਗਏ ਆ, 24 ਘੰਟੇ ਦੀਆਂ ਗਸ਼ਤਾਂ ਚਲਾਈਆਂ ਗਈਆਂ ਵਾ। ਇਸ ਤੋਂ ਇਲਾਵਾ ਜਿਹੜੇ ਸਾਰੀਆਂ ਇੰਟੈਲੀਜੈਂਸ ਜਿਹੜੀਆਂ CID ਨੇ ਉਹ ਵੀ ਪੂਰੇ ਸਰਗਰਮ ਨੇ, ਅਤੇ ਜਿਹੜਾ ਇਹ ਪ੍ਰੋਗਰਾਮ ਹੈ ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਨੇਪਰੇ ਚਾੜਿਆ ਜਾਏਗਾ। ਸਰ, ਅਸੀਂ ਆਮ ਲੋਕਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਕੋਈ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਮਿਲਦਾ ਵਾ, ਕੋਈ ਲਵਾਰਸ ਚੀਜ਼ ਮਿਲਦੀ ਆ, ਉਹ ਜਿਹੜੀ ਆ ਤੁਰੰਤ ਜਿਹੜੀ ਆ ਲੋਕਲ ਪੁਲਿਸ ਨੂੰ ਸਲਾਹ ਦਿਓ, ਅਤੇ ਇੱਕ ਜਿਹੜਾ ਕੋਈ ਵੀ ਜਿਹੜਾ ਗਲਤ ਖਬਰਾਂ ਵਾ ਉਹ ਨਾ ਫੈਲਾਏ ਅਤੇ ਨਾ ਹੀ ਉਹਦੇ ਉੱਤੇ ਤੁਸੀਂ ਕੋਈ ਗੌਰ ਕਰੋ।